ਜਦੋਂ ਇਹਨਾਂ ਦੇ ਫਾਰਮੂਲੇ ਮੈਗਨੈਟਿਕ ਫੀਲਡ ਦੀ ਫਾਰਮ ਚ ਲਿਖਣਾ ਨਾ ਤੇ ਕਈ ਵਾਰੀ ਉਹਦਾ ਭੁਲੇਖਾ ਲੱਗਦਾ, ਉਹਦਾ ਬੈਟਰ ਵੇ ਹੁੰਦਾ ਕਿ ਇਲੈਕਟ੍ਰਿਕ ਫੀਲਡ ਦਾ ਸਾਈਡ ਤੇ ਫਾਰਮੂਲਾ ਲਿਖ ਲਓ ਕੇ ਕਿਊ ਬਾਈ ਆਰ ਸਕੁਅਰ, ਠੀਕ ਹੈ, ਤੇ ਮੈਗਨੈਟਿਕ ਫੀਲਡ ਉਹ ਤੋਂ ਬਣਾ ਦਿਓ। ਇਮੇਜ ਜੇ ਮੈਂ B1 ਤੇ B2 ਲਿਖਾਂ ਤੇ B1 B2 ਦੋਨੇ ਹੀ ਆਪਣੇ ਇਕੁਅਲ ਆ, ਪਰ ਫਾਰਮੂਲਾ ਆ ਜਾਣਾ μ0/4πm/r2, ठीक है, r c कहने पे आज जो मेरा डिस्टेंस होएगा नॉर्थ टू पी पॉइंट, ठीक है, या s टू पी पॉइंट, तो जेड़ा नोन वेरिएबल आ डाइपोल दी हाफ लेंथ l वा ते डाइपोल दे सेंटर तो आ डिस्टेंस जेड़ा वा, इनो r नहीं लिख रहा, इदा वेरिएबल चेंज कर दंगा, नहीं इनो r ही रहन दो, इदा कोई वेरिएबल s च अपने को a डिफाइन कर दियो भावें, ठीक है, ते r दी वैल्यू मेरी आ जाएगी रूट ऑफ l स्क्वायर प्लस a स्क्वायर दी फॉर्म च, क्या इना क्लियर आ? टोटल मैग्नेटिक फील्ड पी पॉइंट पे आएगा वो B1 cos थीटा प्लस B2 cos थीटा तो बनना, सारी वैल्यू पुट अप करके चलिए ते अपना जिहड़ा हुण एक्सियल लाइन का फॉर्मूला आया कि एक्सियल लाइन पे मैग्नेटिक फील्ड आया μ0/4π(2m/r³, ठीक है जी, ये मेरा रिजल्टेंट मैग्नेटिक फील्ड का शॉर्ट डाइपोल वास्ते फार्मूला आ गया एक्सियल लाइन पे। ते इक्वेटोरियल लाइन पे मैंने एक चीज याद आनी चाहिए जी इलेक्ट्रिक फील्ड च पढ़ी आ, एक्सियल लाइन नालों इक्वेटोरियल लाइन पे मैग्नेटिक फील्ड हाफ रह जाता, आही फार्मूला होएगा 2m दी थां ते m दे नाल बन जाना, यानी रिजल्टेंट मैग्नेटिक फील्ड की वैल्यू μ0/4π(m/r³) आएगी, क्या आ गल क्लियर से दसदा पया? यस सर। तो इसको अगले विचले स्टेप सारे स्किप कर रहे हैं क्योंकि अपन नु डेरिवेशन नहीं चाहिदी ना आनी अपने को, अदरवाइज जे तुसी प्रैक्टिस करना चाहते हो तो सिंपली इलेक्ट्रिक फील्ड तो वेरिएबल लिख के इन डिवेलप कर सकते हो। क्या मैं डेरिवेशन करा के छड़ा, मैंने दसो फिर उस हिसाब में चला, तो ये डेरिवेशन करिए के अपने आप कर लूंगे जे लोड वादे। मेरी आवाज आ रही? यस सर। करा दो सर, लो जी करो फिर, जे रिजल्टेंट कटिए ते अपना इस मोमेंट पे इथे मैग्नेटिक फील्ड 2b1 cos थीटा आ जाना, ठीक है जी, क्योंकि b1 b2 चलो कोई नहीं, हुण करा दे लगे मैं 2 मिनट लाके नवेद देनी आ 2b1 cos थीटा, क्योंकि एक ने भी कहता पे करानी ते पैनी है, हुण जे इथे वैल्यू पुट अप करिए 2 × b1 दी थां ते वैल्यू μ0/4πm/r, ठीक है जी, डिस्टेंस बिटवीन द टू पोल, ते डिस्टेंस बिटवीन द टू पोल मेरे को जेड़ा एस सच अपन डिफाइन करते पे वो मेरा इथो आ जाएगा रूट ऑफ l स्क्वायर प्लस a, यानी आ लिख दियो आ टर्म बननी है, ठीक है, और cos थीटा हुंदा बेस बाय हाइपोटेन्यूज, यानी cos थीटा आ जाएगा l बाय r, ठीक है, ते जे इनो डिफाइन करके चलिए कि अपना फार्मूला बन जाना μ0/4π (μ0/4π)m(2l), ਇਹਨੂੰ ਚੁੱਕ ਲਵਾਂ ਤੇ ਕੈਪੀਟਲ M ਆ ਜਾਊਗਾ, ਨੀਚੇ r³ ਆ, r³ ਅਸੀਂ ਇਸ ਨੂੰ ਕਹਿੰਦੇ ਆਂ ਤਾਂ l² + a² ⁴ 3/2, ਠੀਕ ਹੈ, ਕਿੱਥੋਂ ਲਿਖੀ ਪੁੱਤ r ਦੀ ਵੈਲਿਊ l² + a² ⁴ 1/2 ਆ, 1/2 ਆ ਪਈ ਆ ਤੇ ਇਹਦਾ ਕਿਊਬ ਆ ਜਾਣਾ, ਅਲਟੀਮੇਟ ਟੋਟਲ ਪਾਵਰ ਮੇਰੀ 3/2 ਬਣ ਜਾਣੀ, ਕਿਆ ਆ ਚੀਜ਼ ਕਲੀਅਰ ਆ? ਯੈਸ ਸਰ। ਹੁਣ ਆ ਮੈਗਨੈਟਿਕ ਫੀਲਡ ਦਾ ਜਨਰਲ ਫਾਰਮੂਲਾ, ਤੇ ਜੇ ਇਹਦੇ ਵਿੱਚ ਅਸੀਂ ਕੇਸ ਲਗਾ ਲਈਏ ਫਿਰ ਦੁਬਾਰਾ ਸ਼ਾਰਟ ਡਾਈਪੋਲ ਵਾਲਾ, ਤੇ ਸ਼ਾਰਟ ਡਾਈਪੋਲ ਦੇ ਅੰਦਰ ਆਪਣੇ ਕੋਲ ਕੀ ਆ ਗਈ, ਜੇ ਆ a ਦੀ ਵੈਲਿਊ ਲਾਰਜ ਹੋਏਗੀ ਡਾਈਪੋਲ ਦੀ ਹਾਫ ਲੈਂਥ ਨਾਲੋਂ, ਵੇਰੀਏਬਲ ਇੱਕ ਆਪਣਾ ਚੇਂਜ ਆ, ਹੁਣ ਇਸ ਲਈ ਇਫ a ਇਜ਼ ਵੈਰੀ ਮੱਚ ਗ੍ਰੇਟਰ ਦੈਨ l, ਠੀਕ ਹੈ, ਜੇ a ਦੀ ਵੈਲਿਊ ਡਾਈਪੋਲ ਦੇ ਸੈਂਟਰ ਤੋਂ ਆ ਡਿਸਟੈਂਸ ਬਹੁਤ ਲਾਰਜ ਹੋਵੇ ਇਸ ਡਾਈਪੋਲ ਦੀ ਹਾਫ ਲੈਂਥ ਨਾਲੋਂ, ਤੇ ਫਿਰ ਉਸ ਮੂਮੈਂਟ ਤੇ ਇਸ ਫਾਰਮੂਲੇ ਚੋਂ l ਸਕੁਅਰ ਨੂੰ ਨੈਗਲੈਕਟ ਕਰ ਦਿਓ ਤੇ ਆਪਣਾ ਫਾਰਮੂਲਾ ਰਹਿ ਜਾਣਾ μ0/4π(m/a² ⁴ 3/2, ਸਕੁਅਰ ਨਾਲ 2 ਕੱਟਿਆ ਜਾਣਾ a³,
ਯਾਨੀ ਆ ਤੁਹਾਡਾ ਮੈਗਨੈਟਿਕ ਫੀਲਡ ਆ ਜਾਏਗਾ ਡਾਈਪੋਲ ਦਾ ਇਕੁਟੋਰੀਅਲ ਲਾਈਨ ਦੇ ਉੱਤੇ ਤੇ ਜੇ ਡਾਇਰੈਕਸ਼ਨ ਵਾਈਜ਼ ਚੱਲੀਏ ਰਿਜ਼ਲਟੈਂਟ ਮੈਗਨੈਟਿਕ ਫੀਲਡ ਇਸ ਡਾਇਰੈਕਸ਼ਨ ਚ ਆਏਗਾ ਕਿਉਂਕਿ B1 ਸਾਈਨ ਤੇ B2 ਸਾਈਨ ਕੈਨਸਲ ਹੋ ਕੇ B1 cos ਤੇ B2 cos ਐਡ ਹੋ ਕੇ ਰਿਜ਼ਲਟੈਂਟ ਮੈਗਨੈਟਿਕ ਫੀਲਡ ਮੇਰਾ ਇਸ ਡਾਇਰੈਕਸ਼ਨ ਚ ਆਣਾ ਜਦਕਿ ਮੈਗਨੈਟਿਕ ਡਾਈਪੋਲ ਮੂਵਮੈਂਟ ਜਿਹੜੀ ਆ ਉਹ ਸਾਊਥ ਟੂ ਨਾਰਥ ਹੁੰਦੀ ਆ ਇਹਦਾ ਡਾਈਪੋਲ ਮੂਵਮੈਂਟ ਮੇਰੀ ਸਾਊਥ ਟੂ ਨਾਰਥ ਆ ਜਦਕਿ ਰਿਜ਼ਲਟੈਂਟ ਫੀਲਡ ਮੇਰਾ ਇਸ ਡਾਇਰੈਕਸ਼ਨ ਦੀ ਯਾਨੀ ਆ ਰਿਜ਼ਲਟੈਂਟ ਫੀਲਡ ਤੇ ਡਾਈਪੋਲ ਮੂਵਮੈਂਟ ਇਹ ਇੱਕ ਦੂਜੇ ਤੋਂ ਆਪੋਜ਼ਿਟ ਆ ਇਹਦਾ ਮਤਲਬ ਹੋ ਗਿਆ ਜੇ ਇਹੀ ਚੀਜ਼ ਵੈਕਟਰ ਫਾਰਮ ਚ ਲਿਖਣੀ ਹੋਵੇ ਜੇ ਇਹੀ ਚੀਜ਼ ਵੈਕਟਰ ਫਾਰਮ ਚ ਲਿਖਣੀ ਹੋਵੇ ਤੇ ਇੱਥੇ ਟਰਮ ਆ ਜਾਏਗੀ ਨਿਊ ਨਾਟ ਬਾਈ 4 ਪਾਈ m ਵੈਕਟਰ ਓਵਰ a ਕਿਊਬ ਨਾਲ ਨੈਗੇਟਿਵ ਆਏਗਾ ਕਿਉਂਕਿ ਡਾਈਪੋਲ ਮੂਵਮੈਂਟ ਦੀ ਡਾਇਰੈਕਸ਼ਨ ਤੇ ਮੈਗਨੈਟਿਕ ਫੀਲਡ p ਪੁਆਇੰਟ ਤੇ ਇਹ ਇੱਕ ਦੂਜੇ ਤੋਂ ਆਪੋਜ਼ਿਟ ਆ ਕਿ ਇਹਨਾਂ ਸਮਝ ਆਇਆ ਯੈਸ ਹਾਂਜੀ ਵੋ ਡਾਈਪੋਲ ਮੂਵਮੈਂਟ ਕੀ ਡਾਇਰੈਕਸ਼ਨ ਸਾਊਥ ਟੂ ਨਾਰਥ ਹੈ ਨਾ ਡਾਈਪੋਲ ਮੂਵਮੈਂਟ ਸਾਊਥ ਟੂ ਨਾਰਥ ਆ ਤੇ ਰਿਜ਼ਲਟੈਂਟ ਫੀਲਡ ਮੇਰਾ ਐਸੋਲੇ ਜਿਹੜਾ ਵਾ ਉਹ ਲੈਫਟ ਟੂ ਰਾਈਟ ਆਇਆ ਮਤਲਬ ਇਹ ਮੇਰੇ ਕੋਲ ਐਸੋਲੇ B1 cos ਤੇ B2 cos ਦੀ ਡਾਇਰੈਕਸ਼ਨ ਚ ਆਇਆ ਸੋ ਰਿਜ਼ਲਟੈਂਟ ਫੀਲਡ ਤੇ ਡਾਈਪੋਲ ਮੂਵਮੈਂਟ ਇੱਕ ਦੂਜੇ ਦੇ ਕੀ ਆ ਜਾਣੇ ਆਪੋਜ਼ਿਟ ਓਕੇ ਸਰ ਇਹਨਾਂ ਕਲੀਅਰ ਆ ਜੀ ਯੈਸ ਸਰ ਯੈਸ ਸਰ ਚਲੋ ਇਸ ਤੋਂ ਨੈਕਸਟ ਜਿਹੜਾ ਟਾਪਿਕ ਆਪਣੇ ਕੋਲ ਬੰਨਾ ਪਹਿਲੋ ਜਿਹੜੇ ਚਾਰੇ ਤੁਹਾਡੇ ਕੀਤੇ ਹੋਏ ਟਾਪਿਕ ਆ ਉਹੀ ਕਰਾਵਾਂਗਾ ਬਾਅਦ ਚ ਜਿਹੜੇ ਨਵੇਂ ਟਾਪਿਕ ਵਿੱਚ ਉਹ ਬਾਅਦ ਚ ਆਪਾਂ ਐਡ ਕਰਦੇ ਬੇਟਾ ਨੈਕਸਟ ਟਾਪਿਕ ਹੈਗਾ ਤੁਹਾਡੇ ਕੋਲ ਜਿਹੜਾ SHA ਦਾ ਬੰਨਾ ਉਹ ਹੈਗਾ ਟਾਰਕ ਐਂਡ ਪੋਟੈਂਸ਼ੀਅਲ એનર્ਜੀ ਆਫ ਦਾ ਡਾਈਪੋਲ ਇਨ ਯੂਨੀਫਾਰਮ ਮੈਗਨੈਟਿਕ ਫੀਲਡ ਯਾਨੀ ਟਾਪਿਕ ਆਪਣਾ ਬਣ ਜਾਏਗਾ ਟਾਰਕ ਐਂਡ ਪੋਟੈਂਸ਼ੀਅਲ એનર્ਜੀ ਇਹ ਦੋ ਡਿਫਰੈਂਟ ਟਾਪਿਕ ਬਣਨੇ ਆ ਟਾਰਕ ਐਂਡ ਪੋਟੈਂਸ਼ੀਅਲ એનર્ਜੀ ਆਫ ਅ ਡਾਈਪੋਲ ਇਨ ਮੈਗਨੈਟਿਕ ਫੀਲਡ ਪਿਛਲੇ ਦੋਨਾਂ ਟਾਪਿਕ ਨਾਲੋਂ ਇੱਕ ਡਿਫਰੈਂਸ ਆ ਉਹਨਾਂ ਦੋਨਾਂ ਟਾਪਿਕ ਦੇ ਅੰਦਰ ਅਸੀਂ ਬਾਰ ਮੈਗਨੇਟ ਦਾ ਆਪਣਾ ਮੈਗਨੈਟਿਕ ਫੀਲਡ ਐਕਸੀਅਲ ਲਾਈਨ ਤੇ ਜਾਂ ਇਕੁਟੋਰੀਅਲ ਲਾਈਨ ਤੇ ਕੱਢਦੇ ਪਏ ਸੀ ਹੁਣ ਅਸੀਂ ਇਹ ਕਹਿੰਦੇ ਪਏ ਕਿ ਜੇ ਇੱਕ ਮੈਗਨੈਟਿਕ ਡਾਈਪੋਲ ਹੋਏਗਾ ਉਹਨੂੰ ਮੈਂ ਐਕਸਟਰਨਲ ਮੈਗਨੈਟਿਕ ਫੀਲਡ ਚ ਰੱਖਾਂ ਠੀਕ ਹੈ ਇੱਕ ਬੇਟਾ ਫਰਕ ਆ ਪਿਛਲੇ ਟਾਪਿਕ ਨਾਲੋਂ ਅੱਗੇ ਇਹ ਸੀਗਾ ਕਿ ਆ ਡਾਈਪੋਲ ਆ ਤੇ ਇਹਦਾ ਆਪਣੇ ਆਲੇ ਦੁਆਲੇ ਮੈਗਨੈਟਿਕ ਫੀਲਡ ਬਣਿਆ ਹੋਇਆ ਤੇ ਇਹਦੀ ਐਕਸੀਅਲ ਲਾਈਨ ਤੇ ਜਾਂ ਇਹਦੀ ਇਕੁਟੋਰੀਅਲ ਲਾਈਨ ਤੇ ਮੈਗਨੈਟਿਕ ਫੀਲਡ ਕੱਢੋ ਹੁਣ ਅਸੀਂ ਇਹ ਕਹਿ ਰਹੇ ਹਾਂ ਕਿ ਇਸ ਡਾਈਪੋਲ ਨੂੰ ਅਸੀਂ ਐਕਸਟਰਨਲ ਫੀਲਡ ਚ ਰੱਖਿਆ ਤੇ ਜੇ ਮੈਂ ਡਾਈਪੋਲ ਨੂੰ ਐਕਸਟਰਨਲ ਫੀਲਡ ਚ ਰੱਖਿਆ ਔਰ ਐਕਸਟਰਨਲ ਫੀਲਡ ਮੇਰਾ ਯੂਨੀਫਾਰਮ ਮੈਗਨੈਟਿਕ ਫੀਲਡ ਆ ਹੁਣ ਯੂਨੀਫਾਰਮ ਮੈਗਨੈਟਿਕ ਫੀਲਡ ਦੀ ਰਿਪਰੈਜ਼ੈਂਟੇਸ਼ਨ ਜਿਹੜੀ ਆ ਉਹ ਕਿਹੜੇ ਕਿਹੜੇ ਬਿਨਾ ਹੋ ਸਕਦੀ ਜੇ ਮੈਂ ਐਸ ਐਚ ਆ ਚੀਜ਼ ਨੂੰ ਇਦਾਂ ਡਿਫਾਈਨ ਕਰਾਂ ਕਿ ਤੁਹਾਡੇ ਕੋਲ ਇਕੁਈ ਡਿਸਟੈਂਟ ਪੈਰਲਲ ਲਾਈਨ ਆ ਠੀਕ ਹੈ ਤੁਸੀਂ ਇਕੁਅਲ ਡਿਸਟੈਂਸ ਪੈਰਲਲ ਲਾਈਨ ਡਰਾ ਕਰਦੇ ਹੋ ਤੇ ਇਹਨੂੰ ਅਸੀਂ ਲੈ ਕੇ ਚੱਲਦੇ ਹਾਂ ਕਿ ਇਹ ਯੂਨੀਫਾਰਮ ਮੈਗਨੈਟਿਕ ਫੀਲਡ ਇਨ ਦਾ ਪਲੇਨ ਆ ਇਹ ਯੂਨੀਫਾਰਮ ਮੈਗਨੈਟਿਕ ਫੀਲਡ ਇਨ ਦਾ ਪਲੇਨ ਹੋਏਗਾ ਤੇ ਜੇ ਮੈਂ ਇਹਦੀ ਥਾਂ ਤੇ ਕ੍ਰਾਸ ਲਗਾ ਕੇ ਚੱਲਦਾ ਇਕੁਅਲ ਡਿਸਟੈਂਸ ਤੇ ਕ੍ਰਾਸ ਲਗਾ ਕੇ ਅਸੀਂ ਮੈਗਨੈਟਿਕ ਫੀਲਡ ਨੂੰ ਸ਼ੋਅ ਕਰੀਏ ਤਾਂ ਅਸੀਂ ਕਹਿੰਦੇ ਇਹ ਯੂਨੀਫਾਰਮ ਮੈਗਨੈਟਿਕ ਫੀਲਡ ਪਰਪੈਂਡੀਕੂਲਰ ਟੂ ਦਾ ਪਲੇਨ ਆ ਐਂਡ ਇਨਵਰਡ ਆ ਮਤਲਬ ਜੇ ਮੈਂ ਮੈਗਨੈਟਿਕ ਫੀਲਡ ਨੂੰ ਆ ਮੰਨਾ ਬੇਟਾ ਆ ਗਿਵਨ ਆ ਤੇ ਇਹਦਾ ਮਤਲਬ ਆ ਹੋਏਗਾ ਇਸ ਪਲੇਨ 'ਚ ਆ ਨਾਰਥ ਪੋਲ ਆ ਤੇ ਆ ਸਾਊਥ ਪੋਲ ਆ ਤੇ ਆ ਸਾਰੇ ਪਲੇਨ 'ਚ ਮੈਗਨੈਟਿਕ ਫੀਲਡ ਲਾਈ ਕਰਦਾ ਜੇ ਮੈਂ ਆ ਕ੍ਰਾਸ ਲਗਾ ਕੇ ਮੈਗਨੈਟਿਕ ਫੀਲਡ ਦੀ ਰਿਪਰੈਜ਼ੈਂਟੇਸ਼ਨ ਦੇਣੀ ਆ ਇਹਦਾ ਮਤਲਬ ਇਹ ਹੋਏਗਾ ਮੈਗਨੈਟਿਕ ਫੀਲਡ ਦੇ ਪੋਲ ਇਦਾਂ ਵਾ ਆ ਮੇਰਾ ਹੱਥ ਨਾਰਥ ਪੋਲ ਆ ਆ ਸਾਊਥ ਆ ਕਿਉਂਕਿ ਇਨਵਰਡ ਫੀਲਡ ਹੋਏਗਾ ਯਾਨੀ ਇਸ ਬੋਰਡ ਦੇ ਪਰਪੈਂਡੀਕੂਲਰ ਫੀਲਡ ਆ ਬਟ ਇਨਵਰਡ ਫੀਲਡ ਹੋਏਗਾ ਮਤਲਬ ਇੱਥੇ ਨਾਰਥ ਪੋਲ ਆ ਤੇ ਪਿਛਲੇ ਪਾਸੇ ਅਸੀਂ ਇਹਦੇ ਸਾਊਥ ਪੋਲ ਗਿਣਦੇ ਆ ਤੇ ਜੇ ਇਕੁਈ ਡਿਸਟੈਂਸ ਅਸੀਂ ਡਾਟ ਲਗਾਨੇ ਆ ਜੇ ਅਸੀਂ ਇਕੁਅਲ ਡਿਸਟੈਂਸ ਤੇ ਡਾਟ ਲਗਾ ਕੇ ਚੱਲਦੇ ਆ ਤੇ ਇਹਨੂੰ ਅਸੀਂ ਡਿਫਾਈਨ ਕਰ ਦਿੰਨੇ ਇਹ ਯੂਨੀਫਾਰਮ ਮੈਗਨੈਟਿਕ ਫੀਲਡ ਪਰਪੈਂਡੀਕੂਲਰ ਟੂ ਦਾ ਪਲੇਨ ਆ ਬਟ ਆਊਟਵਰਡ ਆ ਯਾਨੀ ਜੇ ਪਲੇਨ ਦੇ ਪਰਪੈਂਡੀਕੂਲਰ ਦੇ ਨਾਲ ਆਊਟਵਰਡ ਫੀਲਡ ਆ ਠੀਕ ਹੈ ਜੇ ਪਰਪੈਂਡੀਕੂਲਰ ਦੇ ਪਲੇਨ ਨਾਲ ਇਨਵਰਡ ਫੀਲਡ ਆ ਤੇ ਜੇ ਪਲੇਨ ਦੇ ਵਿੱਚ ਮੈਗਨੈਟਿਕ ਫੀਲਡ ਆ ਤੇ ਆ ਉਹਦੀ ਤਿੰਨ ਵੇ ਨਾਲ ਰਿਪਰੈਜ਼ੈਂਟੇਸ਼ਨ ਆ ਕਿ ਇਹਨਾਂ ਕਲੀਅਰ ਆ ਯੂਨੀਫਾਰਮ ਮੈਗਨੈਟਿਕ ਫੀਲਡ ਆ
ਤੇ ਇਸ ਯੂਨੀਫਾਰਮ ਮੈਗਨੈਟਿਕ ਫੀਲਡ ਦੇ ਇਨਫਲੂਐਂਸ ਦੇ ਵਿੱਚ ਇੱਕ ਸੈਕਿੰਡ ਗੱਲ ਜਿਸ ਰੀਜਨ ਚ ਤੁਸੀਂ ਐਕਸਟਰਨਲ ਮੈਗਨੈਟਿਕ ਫੀਲਡ ਅਪਲਾਈ ਕੀਤਾ ਠੀਕ ਹੈ ਲੈਫਟ ਟੂ ਰਾਈਟ ਡਾਇਰੈਕਸ਼ਨ ਇਹਦਾ ਮਤਲਬ ਇਹ ਹੋ ਗਿਆ ਇਸ ਸਾਈਡ ਤੇ ਨਾਰਥ ਪੋਲ ਹੋ ਗਿਆ ਇਸ ਸਾਈਡ ਤੇ ਮੈਗਨੇਟ ਦਾ ਸਾਊਥ ਪੋਲ ਤੇ ਇਸ ਮੈਗਨੈਟਿਕ ਫੀਲਡ ਦੇ ਇਨਫਲੂਐਂਸ ਦੇ ਵਿੱਚ ਜੇ ਮੇਰੇ ਕੋਲ ਇੱਕ ਆ ਮੇਰੀ ਬਾਰ ਮੈਗਨੇਟ ਪਈ ਆ ਆ ਮੇਰੇ ਕੋਲ ਮੇਰੀ ਇੱਕ ਬਾਰ ਮੈਗਨੇਟ ਇਸ ਮੈਗਨੈਟਿਕ ਫੀਲਡ ਦੇ ਇਨਫਲੂਐਂਸ ਚ ਪਈ ਆ ਤੇ ਇਸ ਮੈਗਨੇਟ ਦੇ ਜਿਹੜੇ ਦੋਨੋਂ ਪੋਲਸ ਨੇ ਠੀਕ ਹੈ ਸਾਊਥ ਤੇ ਨਾਰਥ ਪੋਲ ਇਹਨਾਂ ਦੋਨਾਂ ਪੋਲਸ ਦੇ ਉੱਤੇ ਆ ਮੈਗਨੈਟਿਕ ਫੀਲਡ ਨੇ ਫੋਰਸ ਅਪਲਾਈ ਕਰਨੀ ਆ ਕੀ ਹੋਏਗਾ ਨਾਰਥ ਨੇ ਸਾਊਥ ਨੂੰ ਅਟਰੈਕਟ ਕਰਨਾ ਸਾਊਥ ਨੇ ਨਾਰਥ ਨੂੰ ਅਟਰੈਕਟ ਕਰਨਾ ਨਾਰਥ ਨੇ ਨਾਰਥ ਨੂੰ ਰਿਪੈਲ ਕਰਨਾ ਸਾਊਥ ਨੇ ਸਾਊਥ ਨੂੰ ਅਲਟੀਮੇਟ ਜਦੋਂ ਇਹਤੇ ਫੋਰਸ ਲੱਗਣੀ ਆ ਦੋ ਇਹਨਾਂ ਨੇ ਡਾਈਪੋਲ ਨੂੰ ਰੋਟੇਟ ਕਰ ਦੇਣਾ ਤੇ ਡਾਈਪੋਲ ਰੋਟੇਟ ਕਰਕੇ ਮੈਗਨੈਟਿਕ ਫੀਲਡ ਦੀ ਡਾਇਰੈਕਸ਼ਨ ਚ ਅਲਾਈਨਡ ਹੋਏਗਾ ਠੀਕ ਹੈ ਉਹਦੇ ਵਾਸਤੇ ਕਹਿੰਦਾ ਜੀ ਅਸੀਂ ਕਹਿੰਦੇ ਡਾਈਪੋਲ ਤੇ ਟੋਰਕ ਐਕਟ ਕਰਦਾ ਉਹ ਕਹਿੰਦਾ ਟੋਰਕ ਦੀ ਵੈਲਿਊ ਕਿੰਨੀ ਆਪਾਂ ਜੇ ਇੱਥੇ ਫੋਰਸ ਦਿਖਾਣੀ ਆ ਜੀ ਇੱਥੇ ਫੋਰਸ ਤੇ ਇੱਥੇ ਫੋਰਸ ਕਿੰਨੀ ਲੱਗੀ ਤੇ ਫੋਰਸ ਲਈ ਫਾਰਮੂਲਾ ਮੇਰਾ ਐਫ ਇਕੁਅਲ ਟੂ ਕਿਊ ਈ ਤੋਂ ਬਣਾਇਆ ਇੱਥੇ ਐਫ ਇਕੁਅਲ ਟੂ ਐਮ ਬੀ ਬਣ ਜਾਏਗਾ ਆਹ ਪੋਲ ਦੇ ਉੱਤੇ ਜਿਹੜੀ ਫੋਰਸ ਆ ਇਹ ਵੀ ਐਮ ਬੀ ਆ ਗਈ ਆਹ ਪੋਲ ਤੇ ਫੋਰਸ ਇਹ ਵੀ ਐਮ ਬੀ ਆ ਗਈ ਡਾਈਪੋਲ ਦੀ ਆਪਣੀ ਲੈਂਥ 2L ਗਿਵਨ ਆ ਕਲੀਅਰ ਆ ਯੈਸ ਸਰ ਤੇ ਡਾਈਪੋਲ ਆਪਣਾ ਜਿਹੜਾ ਹੈਗਾ ਉਹ ਐਸ ਐਚ ਮੈਗਨੈਟਿਕ ਫੀਲਡ ਦੇ ਨਾਲ ਥੀਟਾ ਐਂਗਲ ਤੇ ਇਨਕਲਾਈਨਡ ਆ ਤੇ ਥੇਅਰਫੋਰ ਜੇ ਆਪਾਂ ਐਸ ਐਚ ਇੱਥੇ ਕਹੀਏ ਕਿ ਵੀ ਟੋਰਕ ਐਕਟ ਕਰੇਗਾ ਤੇ ਟੋਰਕ ਦਾ ਫਾਰਮੂਲਾ ਹੁੰਦਾ ਆਈਦਰ ਫੋਰਸ ਇਨਟੂ ਪਰਪੈਂਡੀਕੁਲਰ ਡਿਸਟੈਂਸ ਬਿਟਵੀਨ ਫੋਰਸਿਸ ਠੀਕ ਹੈ ਤੇ ਆਈਦਰ ਫੋਰਸ ਦਾ ਮਤਲਬ ਦੋਨਾਂ ਚੋਂ ਕੋਈ ਫੋਰਸ ਦੀ ਸਟਰੈਂਥ ਲਿਖ ਦਿਓ ਉਹ ਐਮ ਡੀ ਹੋਏਗੀ ਤੇ ਇਹਨਾਂ ਦੋਨਾਂ ਲਾਈਨਾਂ ਦਾ ਪਰਪੈਂਡੀਕੁਲਰ ਜਿਹੜਾ ਹੋਏਗਾ ਉਹ ਮੇਰੇ ਕੋਲ ਆਹ ਲਾਈਨ ਐਨ ਪੀ ਆ ਜਾਏਗੀ ਯਾਨੀ ਆਹ ਐਨ ਪੀ ਲਾਈਨ ਜਿਹੜੀ ਹੋਏਗੀ ਇਹ ਪਰਪੈਂਡੀਕੁਲਰ ਡਿਸਟੈਂਸ ਬਿਟਵੀਨ ਦਾ ਕਹਿੰਦਾ ਜੀ ਟੂ ਫੋਰਸਿਸ ਆ ਜੂ ਆਹ ਜਿਹੜੀ ਫੋਰਸ ਵਾਲੀ ਡਾਇਰੈਕਸ਼ਨ ਆ ਆਹ ਜਿਹੜੀ ਫੋਰਸ ਵਾਲੀ ਡਾਇਰੈਕਸ਼ਨ ਤੇ ਅਗਲੀ ਫੋਰਸ ਇਹਨਾਂ ਦੋਨਾਂ ਦੀ ਪਰਪੈਂਡੀਕੁਲਰ ਲਾਈਨ ਆਹ ਐਨ ਪੀ ਨੇ ਬਣ ਜਾਣਾ ਇਹ ਮਤਲਬ ਇਨ ਟੂ ਐਨ ਪੀ ਆ ਜਾਏਗਾ ਤੇ ਐਨ ਪੀ ਦੀ ਲੈਂਥ ਸਾਡੇ ਕੋਲ ਹੈ ਨਹੀਂ ਆਹ ਡਾਈਪੋਲ ਦੀ ਲੈਂਥ ਹੈਗੀ ਪਰਪੈਂਡੀਕੁਲਰ ਤੇ ਹਾਈ ਕੋਟੀਨਿਊਸ ਦੇ ਨਾਲ ਇਹਨੂੰ ਲਿੰਕ ਕਰੀਏ ਤੇ ਐਨ ਪੀ ਦੀ ਥਾਂ ਤੇ ਅਸੀਂ ਲਿਖ ਦੇਣਾ ਟੂ ਐਲ ਇਨ ਟੂ ਸਾਈਨ ਥੀਟਾ ਕਿਆ ਆਹ ਗੱਲ ਸਮਝ ਆਈ ਟੋਰਕ ਲੱਗੇਗਾ ਜਿਹੜਾ ਡਾਈਪੋਲ ਨੂੰ ਐਸ ਐਚ ਮੈਗਨੈਟਿਕ ਫੀਲਡ ਦੀ ਡਾਇਰੈਕਸ਼ਨ ਚ ਅਲਾਈਨਡ ਕਰੇਗਾ ਕਿਆ ਇੰਨੀ ਗੱਲ ਸਮਝ ਲੱਗੀ ਯੈਸ ਇੰਨਾ ਕਲੀਅਰ ਆ ਜੀ ਯੈਸ ਸਰ ਚਲੋ ਹੁਣ ਇਸੇ ਨਾਲ ਆਪਾਂ ਗੱਲ ਅੱਗੇ ਕੰਪਲੀਟਲੀ ਕਰ ਲਈਏ ਜਿੰਨਾ ਟੋਰਕ ਆ ਗਿਆ ਇਹਦੇ ਹੁਣ ਅੱਗਿਓਂ ਸਭ ਕੇਸਿਸ ਤੁਸੀਂ ਪੜ੍ਹਨੇ ਸੇਮ ਉਹ ਡਿਟੋ ਵਰਡ ਚ ਇਲੈਕਟ੍ਰਿਕ ਫੀਲਡ ਵਾਲਾ ਹੀ ਆ ਕਿ ਥੀਟਾ ਜ਼ੀਰੋ ਜਾਂ 180 ਆ ਤੇ ਟੋਰਕ ਜ਼ੀਰੋ ਆ ਥੀਟਾ 90 ਡਿਗਰੀ ਆ ਤੇ ਟੋਰਕ ਦੀ ਵੈਲਿਊ ਮੈਕਸੀਮਮ ਆ ਜਿਹੜੀ ਐਮ ਡੀ ਆ ਜਾਏਗੀ ਤੇ ਜੇ ਮੈਂ ਇਹਦੇ ਨਾਲ ਹੀ ਇਹਦਾ ਆਹ ਸੈਕਿੰਡ ਪਾਰਟ ਜੋੜ ਲਵਾਂ ਕਿ ਵੀ ਪੋਟੈਂਸ਼ੀਅਲ ਐਨਰਜੀ ਆਫ ਡਾਈਪੋਲ ਕੱਢੋ ਅਸੀਂ ਕਹਿੰਦੇ ਕਿ ਜਦੋਂ ਡਾਈਪੋਲ ਤੇ ਟੋਰਕ ਐਕਟ ਕੀਤਾ ਔਰ ਇਹਨੇ ਡਾਈਪੋਲ ਨੂੰ ਰੋਟੇਟ ਕਰਨਾ ਸ਼ੁਰੂ ਕੀਤਾ ਤੇ ਵੀ ਨੋ ਦੈਟ ਵਰਕ ਡਨ ਇਨ ਰੋਟੇਟਿੰਗ ਦਾ ਡਾਈਪੋਲ ਵਰਕ ਡਨ ਇਨ ਰੋਟੇਟਿੰਗ ਦਾ ਡਾਈਪੋਲ ਵਿਚ ਇਜ਼ ਗਿਵਨ ਬਾਈ ਫੋਰਸ ਇਨ ਟੂ ਡਿਸਪਲੇਸਮੈਂਟ ਅਸੀਂ ਫੋਰਸ ਦੀ ਥਾਂ ਤੇ ਟੋਰਕ ਲਗਾਉਂਦੇ ਪਏ ਔਰ ਲੀਨੀਅਰ ਡਿਸਪਲੇਸਮੈਂਟ ਦੀ ਥਾਂ ਤੇ ਐਂਗਲ ਦੀ ਫਾਰਮ ਚ ਡਿਸਪਲੇਸਮੈਂਟ ਆ ਤੇ ਟੋਰਕ ਦੀ ਜਿੰਨੀ ਵੈਲਿਊ ਬਣੀ ਆ ਉਹ ਇੱਥੇ ਨਾਲ ਪੁੱਟ ਅਪ ਕਰ ਲਓ ਥੇਅਰਫੋਰ ਆਪਣਾ ਡੀ ਡਬਲਯੂ ਆ ਜਾਏਗਾ ਐਮ ਬੀ ਸਾਈਨ ਥੀਟਾ ਇਨ ਟੂ ਡੀ ਥੀਟਾ ਕਲੀਅਰ ਆ ਜੀ ਯੈਸ ਸਰ ਯੈਸ ਸਰ ਨੈਕਸਟ ਲਾਈਨ ਚ ਆਪਾਂ ਜੇ ਇਹਨੂੰ ਇੰਟੀਗ੍ਰੇਟ ਕਰੀਏ ਠੀਕ ਹੈ ਸਮਾਲ ਵਰਕ ਆਇਆ ਟੋਟਲ ਇੱਕ ਐਂਗਲ ਤੋਂ ਦੂਜੇ ਐਂਗਲ ਤੱਕ ਕੰਪਲੀਟ ਡਾਈਪੋਲ ਨੂੰ ਰੋਟੇਟ ਕਰਨ ਲਈ ਜਿਹੜਾ ਵਰਕ ਹੋਏਗਾ ਇਧਰੋਂ ਡੀ ਡਬਲਯੂ ਦੀ ਇੰਟੀਗ੍ਰੇਸ਼ਨ ਡਬਲਯੂ ਆ ਜੂ ਐਮ ਬੀ ਬਾਹਰ ਰਹਿ ਜਾਣਾ ਸਾਈਨ ਥੀਟਾ ਦੀ ਇੰਟੀਗ੍ਰੇਸ਼ਨ ਇਹ ਥੀਟਾ 1 ਤੋਂ ਲੈ ਕੇ ਥੀਟਾ 2 ਐਂਗਲ ਤੱਕ ਆ ਜਾਏਗੀ ਤੇ ਸਾਈਨ ਦੀ ਇੰਟੀਗ੍ਰੇਸ਼ਨ ਪੁੱਟ ਆਪ ਕਰ ਲਓ ਵਰਕ ਆ ਜਾਏਗਾ ਮਾਈਨਸ ਐਮ ਬੀ ਇਨ ਟੂ ਕੋਸ ਥੀਟਾ ਲਿਮਿਟ ਉਹਦੀ ਥੀਟਾ 1 ਟੂ ਥੀਟਾ 2 ਠੀਕ ਹੈ ਇੱਥੇ ਲਿਮਿਟ ਪੁੱਟ ਆਪ ਕਰ ਦਿਓ ਠੀਕ ਹੈ ਜੀ ਤਾਂ ਆਪਣੇ ਕੋਲ ਵਰਕ ਦਾ ਫਾਰਮੂਲਾ ਆ ਗਿਆ ਮਾਈਨਸ ਐਮ ਬੀ ਇਨ ਟੂ ਕੋਸ ਥੀਟਾ 2 ਮਾਈਨਸ ਕੋਸ ਥੀਟਾ 1 ਯਾਨੀ ਜਿੰਨਾ ਆ ਮੇਰੇ ਕੋਲ ਵਰਕ ਆਇਆ ਬੇਟੇ ਡਾਈਪੋਲ ਨੂੰ ਰੋਟੇਟ ਕਰਾਉਣ ਲਈ
थीटा वन एंगल तो थीटा टू एंगल तक ये वर्क डाइपोल दे अंदर मैग्नेटिक एनर्जी दी फॉर्म च स्टोर हो जू देयरफॉर नेक्स्ट लाइन च अपन इससे वर्क नो ठीक है सी पोटेंशियल एनर्जी लिख दांगे यानी यू दा फार्मूला माइनस एम वी इनटू cos थीटा 2 माइनस cos थीटा 1 आ जाएगा हम एक और मैग्नेटिक पोटेंशियल एनर्जी दा फार्मूला बन जाना क्या आप दोनों पार्ट क्लियर है यस yes.